ਆਪਾਂ ਪਿਛਲੀ ਵੀਡੀਓ 'ਚ ਦੇਖਿਆ ਸੀ ਕਿ 3 ਤਾਲ ਦੀ ਜੇ ਅਸੀਂ ਤਿਹਾਈ ਬਣਾਉਣੀ ਹੋਵੇ ਸਮ ਤੋਂ ਸਮ 16 ਜਮਾ 1 17/3 5 ਮਾਤਰਾ ਦਾ ਪੱਲਾ ਬਣ ਕੇ ਇੱਕ ਇੱਕ ਮਾਤਰਾ ਦਾ ਗੈਪ ਆ ਗਿਆ 17 ਕਵਰ ਹੋ ਗਿਆ 5 ਤੇ 15 15 ਤੇ 2 17। ਪਰ ਜੇ ਆਪਾਂ 3 ਤਾਲ ਦੇ ਵਿੱਚ ਬੇਦਮ ਤਿਹਾਈ ਬਣਾਉਣੀ ਹੋਵੇ, ਇੱਥੇ ਇਹ ਗੱਲ ਸਮਝਣੀ ਜ਼ਰੂਰੀ ਆ ਕਿ ਜਿਨ੍ਹਾਂ ਦੇ ਵਿੱਚ 2 ਬਚਦੇ ਹੋਣ ਉਹਨਾਂ ਦੇ ਵਿੱਚ ਸਾਨੂੰ 2 ਹੀ ਕਵਰ ਕਰਨ ਦੀ ਲੋੜ ਨਹੀਂ ਹੈ, ਕਿਉਂਕਿ 2 ਤਿੰਨਾਂ ਨਾਲ ਵੰਡ ਨਹੀਂ ਹੁੰਦੇ ਅਤੇ ਸਾਡੇ ਤਿੰਨੇ ਪੱਲੇ ਬਰਾਬਰ ਚਾਹੀਦੇ ਆ ਅਤੇ ਅਸੀਂ ਵਿਚਾਲੇ ਦਮ ਕੋਈ ਛੱਡਣਾ ਨਹੀਂ ਅਤੇ ਸਾਨੂੰ ਉਹ 2 ਹੀ ਕਵਰ ਕਰਨ ਦੀ ਲੋੜ ਨਹੀਂ, ਸਾਨੂੰ ਸਿਰਫ 1.5 ਹੀ ਕਵਰ ਕਰਨ ਦੀ ਲੋੜ ਆ ਅਤੇ 1.5 ਤਿੰਨਾਂ ਨਾਲ ਵੰਡ ਹੋ ਜਾਂਦਾ ਅੱਧੀ ਅੱਧੀ ਮਾਤਰਾ। ਅਤੇ 1.5 ਕਵਰ ਕਰਨ ਦੀ ਕਿਉਂ ਲੋੜ ਆ ਅਤੇ ਉਹ ਬਾਕੀ ਅੱਧੀ ਮਾਤਰਾ ਕਿੱਥੇ ਗਈ? ਜਦੋਂ ਆਪਾਂ 1 2 3 4 ਗਿਣਦੇ ਹਾਂ ਨਾ, ਤਾਂ ਜਦੋਂ ਤੱਕ ਆਪਾਂ ਦੂਜੀ ਮਾਤਰਾ ਦਾ ਨਾਂ ਨਹੀਂ ਲੈਂਦੇ ਉਦੋਂ ਤੱਕ ਪਹਿਲੀ ਮਾਤਰਾ ਦਾ ਟਾਈਮ ਹੀ ਚੱਲੀ ਜਾਂਦਾ। ਇਹਨੂੰ ਜੇ ਆਪਾਂ ਪੈਂਡੂਲਮ ਸਮਝ ਲਈਏ 1 2 3 4 ਆ 1 ਤੋਂ ਬਾਅਦ ਜਿੰਨਾ 2 ਤੱਕ ਜਿਹੜਾ ਟਾਈਮ ਆ ਸਾਰਾ ਪਹਿਲੀ ਮਾਤਰਾ ਦਾ ਹੀ ਟਾਈਮ ਆ। ਪਰ ਜਦੋਂ ਅਸੀਂ ਨੋਰਮਲ ਚੀਜ਼ ਵਜਾਣੀ ਤਾਂ ਸਾਨੂੰ ਇਹ ਸਾਰਾ ਟਾਈਮ ਕਵਰ ਕਰਨਾ ਪੈਂਦਾ। ਪਰ ਜਦੋਂ ਅਸੀਂ ਤਿਹਾਈ ਲਿਆਉਣੀ ਆ ਸਾਨੂੰ ਇਹਦੇ ਨਾਲ ਕੋਈ ਨਹੀਂ, ਆਪਾਂ ਸਿਰਫ ਉੱਥੇ ਹੀ ਪਹੁੰਚਣਾ ਜਿੱਥੋਂ ਮਾਤਰਾ ਸ਼ੁਰੂ ਹੁੰਦੀ ਆ ਅਤੇ ਜਦੋਂ ਮਾਤਰਾ ਸ਼ੁਰੂ ਹੋ ਜਾਣੀ ਆ ਅਤੇ ਉੱਥੇ ਸਾਡੀ ਆ ਕੇ ਚੀਜ਼ ਡਿੱਗ ਪੈਣੀ ਆ ਅਤੇ ਸਾਡੀ ਤਿਹਾਈ ਆ ਜਾਣੀ ਆ। ਅਤੇ ਇਹਦਾ ਮਤਲਬ ਜੇ ਆਪਾਂ ਉਹ ਆਖਰੀ ਮਾਤਰਾ ਦਾ ਅੱਧਾ ਵੀ ਵਜਾ ਦਈਏ ਤਾਂ ਉੱਥੋਂ ਮਾਤਰਾ ਸ਼ੁਰੂ ਆ ਅਤੇ ਉਹ ਤੋਂ ਗਾਹਾਂ ਸਾਨੂੰ ਕੋਈ ਸੋਚਣ ਦੀ ਬਹੁਤਾ ਲੋੜ ਨਹੀਂ। ਅਤੇ ਹੁਣ ਜਿਹੜੀਆਂ ਇਹਦਾ ਮਤਲਬ 2 ਮਾਤਰਾਵਾਂ ਜਿੱਥੇ ਸਾਡੇ ਕੋਲ ਬਚਦੀਆਂ ਹੋਣ ਉੱਥੇ ਆਪਾਂ ਪੱਲੇ ਨੂੰ ਜੇ ਅੱਧੀ ਅੱਧੀ ਮਾਤਰਾ ਹੀ ਬੜਾ ਕਰ ਦਈਏ ਤਾਂ ਉਹ ਸਾਡਾ ਆ ਜਾਂਦਾ। ਹੁਣ ਮੰਨ ਲਓ ਆਪਾਂ 3 ਤਾਲ ਦੀ ਬੇਦਮ ਤਿਹਾਈ ਬਣਾਉਣੀ ਹੋਵੇ ਤਾਂ ਆਪਾਂ 5.5 ਮਾਤਰਾ ਦਾ ਪੱਲਾ ਬਣਾਈਏ ਤਾਂ 3 ਤਾਲ ਦੀ ਬੇਦਮ ਤਿਹਾਈ ਆ ਜਾਂਦੀ। ਉਹ ਕਿੱਦਾਂ ਕਿ 5.5 ਦੇ ਵਿੱਚ ਆਪਾਂ ਪਾਉਂਦੇ ਹਾਂ ਜਦੋਂ 5.5 ਤਾਂ ਉਹ ਹੋ ਗਿਆ 11 ਅਤੇ ਜਦੋਂ ਆਪਾਂ 12ਵੀਂ ਤੋਂ ਮਾਤਰਾ ਤੋਂ ਸ਼ੁਰੂ ਕਰਦੇ ਹਾਂ 5.5 ਦਾ ਪੱਲਾ ਅਤੇ ਉਹ ਹੋ ਗਿਆ 16.5 ਅਤੇ ਉਹ ਜਿਹੜਾ 16.5 ਆ ਜਿਹਨੂੰ ਆਪਾਂ ਸਾਢੇ ਕਹਿੰਦੇ ਹਾਂ ਉਹ 16 ਤੋਂ ਬਾਅਦ ਉਹ 17ਵੀਂ ਹੀ ਸ਼ੁਰੂ ਆ ਅਤੇ ਉਹਨੂੰ 17ਵੀਂ ਮਾਤਰਾ 'ਤੇ ਆ ਜਾਣਾ। ਇਹਦੀ ਆਪਾਂ ਇੱਕ ਐਗਜ਼ਾਮਪਲ ਵੀ ਦੇਖ ਲੈਂਦੇ ਹਾਂ। ਹੁਣ ਆਪਾਂ ਪਹਿਲਾਂ ਵਜਾਇਆ ਸੀ ਧਿਟ ਧਿਟ ਗਿੱਟ ਤੱਕ ਤੇਰੇ ਕਟ ਗਦੀ ਗਨ ਧਾ। ਇਹਦੇ ਵਿੱਚ ਹੁਣ ਪਹਿਲਾਂ ਧਿਟ ਧਿਟ 2 ਵਾਰੀ ਕਹਿ ਲੈਂਦੇ ਹਾਂ, ਥੋੜ੍ਹਾ ਹੌਲੀ ਕਰਕੇ ਮੈਂ ਤੁਹਾਨੂੰ ਦੱਸਦਾ। ਧਿਟ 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 ਕਿਟ ਤੱਕ ਤੇਰੇ ਕਟ ਗਦੀ ਗਨ ਧਾ। ਇਹ ਹੁਣ ਸਾਡਾ ਇੱਥੇ ਆ ਕੇ 6ਵੀਂ ਮਾਤਰਾ 'ਤੇ ਡਿੱਗਿਆ। ਇਹ ਕਿਉਂਕਿ ਉਹੀ ਗੱਲ ਹੋ ਗਈ ਫੇਰ ਭਾਵੇਂ ਅੱਧੀ ਮਾਤਰਾ 5.5 ਹੀ ਆ ਪਰ 6ਵੀਂ ਸ਼ੁਰੂ ਹੋ ਗਈ ਨਾ ਇੱਥੋਂ। ਇਹੀ ਅਸੀਂ ਫਾਰਮੂਲਾ ਵਰਤਣਾ, ਇਸੇ ਤਰੀਕੇ ਨਾਲ ਆਪਾਂ ਇਹਨੂੰ 17ਵੀਂ 'ਤੇ ਲਿਆ ਕੇ ਸਿੱਟਣਾ। ਧਿਟ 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 ਕਿਟ ਤੱਕ ਤੇਰੇ ਕਟ ਗਦੀ ਗਨ ਧਾ ਧਿਟ ਧਿਟ, ਬਸ ਇੱਥੋਂ ਚੱਕ ਹੋ ਜਾਣਾ। ਹੁਣ ਉਹ ਹੋ ਗਿਆ ਧਿਟ ਧਿਟ ਕਿਟ ਤੱਕ ਤੇਰੇ ਕਟ ਗਦੀ ਗਨ ਧਾ ਧਿਟ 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 ਕਿਟ ਤੱਕ ਤੇਰੇ ਕਟ ਗਦੀ ਗਨ ਧਾ ਅਤੇ ਉਹਨੇ ਸਮ 'ਤੇ ਆ ਜਾਣਾ। ਜਦੋਂ ਉੱਥੋਂ ਪੁੱਠਾ ਚੱਕ ਲਿਆ ਅਤੇ ਉਹ ਸਾਡਾ ਸਾਰਾ ਕੰਮ ਮਸਲਾ ਹੱਲ ਹੋ ਗਿਆ। ਹੁਣ ਇਹ ਤੁਸੀਂ ਚੀਜ਼ ਯਾਦ ਰੱਖਣੀ ਆ ਕਿ ਜਿਹੜੀਆਂ 2 ਮਾਤਰਾਵਾਂ ਕਿਤੇ ਵੀ ਬਚਦੀਆਂ ਹੋਣ ਉਹਨਾਂ ਨੂੰ ਅੱਧੀ ਅੱਧੀ ਬਣਾ ਕੇ ਉਹਨਾਂ ਦੀਆਂ 1.5 ਮਾਤਰਾ ਕਵਰ ਕਰਕੇ 3 ਪੱਲਿਆਂ ਦੇ ਵਿੱਚ ਆਪਾਂ ਬੇਦਮ ਤਿਹਾਈ ਬਣਾ ਸਕਦੇ ਹਾਂ। ਇਹ ਸਾਡੇ ਅੱਗੇ ਚੱਲ ਕੇ ਬਹੁਤ ਜ਼ਿਆਦਾ ਕੰਮ ਆਉਣੀ ਚੀਜ਼।